ਹੋਰ ਕਿੱਦਾਂ ਬਈ। ਫਿਰ ਅੱਜ ਮੈਂ ਨਿਕਲਿਆ ਸੀ ਬਾਹਰ ਮਾੜਾ ਜਿਹਾ ਤੇ ਮੈਂ ਕਿਹਾ ਚਲੋ ਵਾਹਵਾ ਟਾਈਮ ਮਗਰੋਂ ਬਾਅਦ 'ਚ ਨਿਕਲਿਆ ਬਾਹਰ ਤੇ ਮੈਂ ਕਿਹਾ ਚੱਲ ਆਪਣੇ ਮੁੰਡੇ ਲਈ ਅੱਜ ਗੁਰਸ਼ਾਨ ਸਿੰਘ ਲਈ ਲੈ ਕੇ ਚਲੀਏ ਸਰਪ੍ਰਾਈਜ਼। ਠੀਕ ਹੈ ਜੀ, ਉਹਨੂੰ ਬਹੁਤ ਟਾਈਮ ਦਾ ਹੋ ਗਿਆ ਸੀ ਟਰੱਕ, ਕਹਿੰਦਾ ਟਰੱਕ ਲੈਣਾ। ਸੋ ਅੱਜ ਉਹਦੇ ਲਈ ਟਰੱਕ ਮੈਂ ਕਹਿ ਲਓ ਵੀ ਹਾਂ ਜਗ੍ਹਾ ਬੁੱਕ ਕੀਤਾ ਸੀ ਤੇ ਉਹਨਾਂ ਨੇ ਕਹਿਤਾ ਹੈ ਆਪਣਾ, ਤੇ ਮੈਂ ਟਰੱਕ ਉਹਦੇ ਲਈ ਪਿਕ ਕਰ ਲਿਆ ਆ। ਤੇ ਇਹ ਰਿਹਾ ਗੁਰਸ਼ਾਨ ਦਾ ਟਰੱਕ ਤੇ ਹਜੇ ਇਹਨੂੰ ਅਸੈਂਬਲ ਕਰਨਾ, ਪਰ ਗੁਰਸ਼ਾਨ ਨੂੰ ਨਹੀਂ ਪਤਾ ਹੈਗਾ ਕਿ ਹਾਂ ਠੀਕ ਆ ਮੈਂ ਉਹਦੇ ਲਈ ਟਰੱਕ ਲੈ ਲਿਆ। ਸੋ ਉਹਦਾ ਦੇਖਦੇ ਹਾਂ ਕਿ ਹੁਣ ਰਿਐਕਸ਼ਨ ਕਿੱਦਾਂ ਹੁੰਦਾ ਉਹਦਾ। ਮੈਂ ਤੇ ਲੈ ਕੇ ਸਰਪ੍ਰਾਈਜ਼ ਲੈ ਕੇ ਆਇਆ ਇਹ ਲਿਆ ਮੇਰਾ ਪੁੱਤ। ਓ ਯੋ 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 ਹੈ ਅੱਖਾਂ ਬੰਦ ਰੱਖੀ। ਅੱਛਾ ਆਹ ਹਜੇ ਨਹੀਂ ਵੇਟ ਇਹ ਅੱਖਾਂ ਬੰਦ। One, two, three. Oh, ਮੇਰਾ ਪੁੱਤ ਹਾਂ ਕਿਤੇ ਟੱਕ ਹਾਂ ਆਪਾਂ ਕ੍ਰੇਚ ਉੱਪਰ ਰਹੀਆਂ ਆ ਗਿਆ ਟ੍ਰੇਲਰ ਆ ਤੀਨਾ ਲੱਗਦਾ ਮੈਨੂੰ। ਉਹ ਕੰਟੇਨਰ ਇੱਧਰ ਵੀ ਕੰਟੇਨਰ ਸਾਰਾ ਇੱਧਰ ਸਾਰਾ ਐਵਰੀਥਿੰਗ ਆਲਿਕਲਾ ਕ੍ਰੇਚ। ਹਾਂ ਮਮਾ ਆ ਜਾ ਤੂੰ ਕੁਝ ਖਵਾਣਾ। ਕੋਈ ਨਹੀਂ, ਮੈਂ ਦੇਖਦੀ ਹਾਂ। ਆ ਕ੍ਰੇਚ ਹੈ ਇੱਥੇ ਕ੍ਰੇਚ ਆ ਟਾਕਾ ਦੀ ਕ੍ਰੇਚ ਹੁੰਦੀ ਆ ਟੈਣਾ ਤੇ ਲੱਗੀ ਤੇ ਤੂੰ ਕੀ ਹੈ ਕਹੀਦਾ ਕੀ ਕਹੀਦਾ? और ये टैर रहते लगे हाँ जी क्रिच क्रिच कही दी चिट्टा रहते लगी। अच्छा आजा मैं देख लिया, मैं देखता पिया कौन आज क्रिच ऐसे लगी क्रिच पे या ਉਹਦਾ ਹੈ ਨਾ ਦੂਜੇ ਦਾ ਪਿੱਛੇ ਟ੍ਰੇਲਰ ਦਾ। ਚੱਲ ਹਟ ਜਾ। अदर डब्बे के अंदर में ਆ ਫੜੀ अच्छा आ देख ले ट्रक का इंजन है ये इंजन ਇਹ ਉਹਨਾਂ ਦੇ ਵਿੱਚ ਰੱਖੇ ਹੋਏ ਸੀ ਸਟicker ਟ੍ਰੇਲਰ 'ਚ ਲਾਉਣੇ ਲਈ ਸਾਈਡਾਂ ਤੇ। ਹਾਂ स्टिकर वाओ कितनी सोहनी स्टिकर है। ਆਹੋ ये आपा बस स्पीड स्लो करती बैंक जाना है स्लो कर। बेटा डाउन हो चला ਚੱਲ ਬੈਕ ਕਰਕੇ ਦਿਖਾਈ ਬੈਕ ਕਿੱਦਾਂ ਹੁੰਦਾ।
और स्लो स्पीड करते फिर फेंस पे नहीं वजन होगा